सत श्री अकाल जी। मैं डॉक्टर हनी बंसल, कंसलटेंट ऑर्थोपेडिशन ते जॉइंट रिप्लेसमेंट सर्जन प्रोलाइफ हॉस्पिटल्स लुधियाना तो ਤੁਹਾਨੂੰ ਅੱਜ ਗੋਡਿਆਂ ਦੀ ਬਿਮਾਰੀ ਬਾਰੇ ਥੋੜਾ ਜਿਹਾ ਦੱਸਣਾ ਚਾਹਾਂਗਾ। ਗੋਡਿਆਂ ਦੀ ਬਿਮਾਰੀ ਮੇਨਲੀ ਆਪਾਂ ਅੱਜਕੱਲ ਰੂਟੀਨ 'ਚ ਦੇਖਦੇ ਹਾਂ ਦੋ ਤਰ੍ਹਾਂ ਦੀ ਜ਼ਿਆਦਾ ਦੇਖੀ ਜਾਂਦੀ ਹੈ। ਇੱਕ ਆਸਟੀਓਆਰਥਰਾਈਟਿਸ ਤੇ ਦੂਜਾ ਇਨਫਲੇਮੇਟਰੀ ਆਰਥਰਾਈਟਿਸ। ਆਸਟੀਓਆਰਥਰਾਈਟਿਸ ਇੱਕ ਬਿਮਾਰੀ ਹੈ ਜਿਹੜੀ ਕਿ ਨਾਰਮਲ ਰੂਟੀਨ ਵੀਅਰ ਐਂਡ ਟੀਅਰ ਕਰਕੇ ਹੁੰਦੀ ਹੈ। ਇਸ ਦੇ ਵਿੱਚ ਮੇਨ ਕਾਰਨ ਹੁੰਦੇ ਨੇ ਆਪਣਾ ਸੈਕੰਡਰੀ ਲਾਈਫ ਸਟਾਈਲ, ਆਪਣੀ ਓਬੇਸਿਟੀ ਜਿਹਨੂੰ ਕਿ ਮੋਟਾਪਾ ਕਿਹਾ ਜਾਂਦਾ ਹੈ, ਜਿਹਦੇ ਕਰਕੇ ਇਹ ਮੇਨਲੀ ਹੁੰਦਾ ਹੈ। ਤੀਜਾ ਮੇਨ ਕਾਰਨ ਹੈ ਇਹਦਾ ਏਜ ਰਿਲੇਟਡ ਕਈ ਬਜ਼ੁਰਗਾਂ ਦੇ ਵਿੱਚ ਇਸ ਚੀਜ਼ ਦੀ ਦਿੱਕਤ ਦੇਖੀ ਜਾਂਦੀ ਹੈ। ਦੂਜਾ ਇਨਫਲੇਮੇਟਰੀ ਆਰਥਰਾਈਟਿਸ, ਜਿਹੜਾ ਕਿ ਇੱਕ ਆਟੋਇਮਿਊਨ ਡਿਸੀਜ਼ ਹੈ, ਜਿਹਨੂੰ ਕਿ ਮਤਲਬ ਕਹੀਏ ਕਿ ਆਪਾਂ ਦਵਾਈਆਂ ਰਾਹੀਂ ਕੰਟਰੋਲ ਕਰ ਸਕਦੇ ਹਾਂ ਪਰ ਖ਼ਤਮ ਨਹੀਂ ਕਰ ਸਕਦੇ। ਇਸ ਚੀਜ਼ ਨਾਲ ਪੇਸ਼ੈਂਟ ਇੱਕ ਅੱਛਾ ਲਾਈਫ ਸਟਾਈਲ ਲੰਬੇ ਸਮੇਂ ਲਈ ਜੀ ਲੈਂਦਾ ਹੈ। ਅਸੀਂ ਇਸ ਚੀਜ਼ਾਂ ਨੂੰ ਕੰਟਰੋਲ ਕਰ ਸਕਦੇ ਹਾਂ ਕਿਵੇਂ? ਆਪਣੀ ਗੋਡਿਆਂ ਦੀ ਬਲੱਡ ਸਪਲਾਈ ਨੂੰ ਵਧਾ ਕੇ। ਉਹ ਕਿਵੇਂ ਵਧੇਗੀ? ਰੈਗੂਲਰ ਵਾਕ, ਬ੍ਰਿਸਕ ਵਾਕ ਹੋਗੀ, ਹੋਰ ਹੋਗੀ, ਉਸ ਦੇ ਨਾਲ ਆਪਾਂ ਇਸ ਚੀਜ਼ ਨੂੰ ਠੀਕ ਕਰ ਸਕਦੇ ਹਾਂ। ਲੇਕਿਨ ਕਿਹੜੀ ਚੀਜ਼ਾਂ ਆਪਾਂ ਨੂੰ ਅਵੋਇਡ ਕਰਨੀ ਚਾਹੀਦੀਆਂ ਕਿ ਜਿਹੜੀ ਚੀਜ਼ਾਂ ਇਸ ਚੀਜ਼ ਨੂੰ ਵਧਾਉਂਦੀਆਂ ਨੇ ਕਿ ਤੁਹਾਡੇ ਜੋੜ ਹੋਰ ਜਲਦੀ ਖਰਾਬ ਹੋਣ? ਉਹ ਚੀਜ਼ਾਂ ਨੇ ਤੁਹਾਡੀ ਰੋਜ਼ ਟ੍ਰੈਡਮਿਲ ਦੇ ਉੱਤੇ ਤੇਜ਼ ਭੱਜਣਾ ਜਾਂ ਜੋਗਿੰਗ ਵਗੈਰਾ ਕਰਨੀ। ਉਹ ਇੱਕ ਐਡੀਸ਼ਨਲ ਸਟ੍ਰੈਸ ਦਿੰਦਾ ਹੈ ਤੁਹਾਡੇ ਗੋਡਿਆਂ ਨੂੰ ਹੋਰ ਖਰਾਬ ਕਰਨ ਲਈ। ਉਸ ਚੀਜ਼ ਨੂੰ ਆਪਾਂ ਨੂੰ ਅਵੋਇਡ ਕਰਨਾ ਚਾਹੀਦਾ ਹੈ। ਦੂਜੀ ਚੀਜ਼ ਆਪਣੀ ਨਿਊਟ੍ਰੀਸ਼ਨ ਵੈਲਿਊ, ਜਿਹਦੇ ਵਿੱਚ ਆਪਾਂ ਨੂੰ ਇੱਦਾਂ ਹੈ ਕਿ ਬੋਡੀ ਦੇ ਵਿੱਚ ਆਪਣੀ ਪ੍ਰੋਟੀਨ ਡਾਈਟ ਬਹੁਤ ਘੱਟ ਲੈਂਦੇ ਹਾਂ। ਆਪਾਂ ਮੇਨਲੀ ਕਾਰਬੋਹਾਈਡਰੇਟਸ ਵਗੈਰਾ ਜਿਵੇਂ ਜਿਨ੍ਹਾਂ 'ਚ ਆਲੂ ਵਗੈਰਾ ਹੋ ਗਏ, ਹੋਰ ਇਹ ਚੀਜ਼ਾਂ ਜ਼ਿਆਦਾ ਖਾਂਦੇ ਹਾਂ। ਆਪਾਂ ਨੂੰ ਆਪਣੀ ਪ੍ਰੋਟੀਨ ਡਾਈਟ ਹੋਗੀ ਜਿਹੜੀ ਮਿਨਰਲਸ ਨਾਲ, ਵਿਟਾਮਿਨਸ ਨਾਲ ਸਫੀਸ਼ੀਐਂਟ ਹੋਵੇ, ਉਹ ਜ਼ਿਆਦਾ ਲੈਣੀ ਚਾਹੀਦੀ ਹੈ ਤਾਂ ਕਿ ਆਪਾਂ ਇਸ ਚੀਜ਼ ਨੂੰ ਕੰਟਰੋਲ ਕਰ ਸਕੀਏ। ਤੀਸਰੀ ਚੀਜ਼, ਆਪਣੀ ਜੌਬਸ ਵਗੈਰਾ ਅੱਜਕੱਲ੍ਹ ਜ਼ਿਆਦਾ ਸਿਟਿੰਗ ਦੀ ਜੌਬਸ ਨੇ, ਜਿਹਦੇ ਕਰਕੇ ਉਹਨਾਂ ਰੂਟੀਨ ਵਰਕਆਊਟ ਨਹੀਂ ਹੋ ਪਾਉਂਦਾ, ਜਿਹਦੇ ਕਰਕੇ ਮੋਟਾਪਾ ਵਗੈਰਾ ਵੱਧ ਜਾਂਦਾ ਹੈ ਅਤੇ ਆਪਣਾ ਬਲੱਡ ਫਲੋ ਜਿਹੜਾ ਕਿ ਨੀਜ਼ ਨੂੰ ਚਾਹੀਦਾ ਪ੍ਰੋਪਰ, ਉਹ ਨਹੀਂ ਜਾ ਪਾਉਂਦਾ ਅਤੇ ਜਿਹਦੇ ਕਰਕੇ ਇਹ ਡਿਸੀਜ਼ ਐਨਹਾਂਸ ਹੁੰਦੇ ਨੇ। ਇਸ ਚੀਜ਼ ਨੂੰ ਠੀਕ ਕਰਨ ਲਈ ਦੋ ਤਰੀਕੇ ਹੁੰਦੇ ਹਨ। ਇੱਕ ਨੇ ਦਵਾਈਆਂ ਅਤੇ ਦੂਜੀ ਹੈ ਸਰਜਰੀ। ਅਗਰ ਤਾਂ ਤੁਸੀਂ ਇਨੀਸ਼ੀਅਲ ਸਟੇਜ 'ਤੇ ਹੋ ਇਸ ਬਿਮਾਰੀ ਦੇ ਤਾਂ ਫਿਰ ਤਾਂ ਇਹਨਾਂ ਨੂੰ ਦਵਾਈਆਂ ਨਾਲ ਕਾਫੀ ਹੱਦ ਤੱਕ ਕੰਟਰੋਲ ਕੀਤਾ ਜਾ ਸਕਦਾ ਹੈ। ਲੇਕਿਨ ਲੇਟਰ ਸਟੇਜ ਦੇ ਵਿੱਚ ਆਪਣੇ ਕੋਲ ਹੋਰ ਕੋਈ ਨਹੀਂ, ਬਸ ਇੱਕ ਰਿਪਲੇਸਮੈਂਟ ਦੀ ਆਪਸ਼ਨ ਹੀ ਬਚਦੀ ਹੈ। ਤਾਂ ਰਿਪਲੇਸਮੈਂਟ ਲਈ ਸਾਡੇ ਹਸਪੀਟਲ ਦੇ ਵਿੱਚ ਬੈਸਟ ਫੈਸਿਲਿਟੀ, ਬੈਸਟ ਰੇਟਸ ਪ੍ਰੋਵਾਈਡ ਕੀਤੇ ਜਾਂਦੇ ਨੇ। ਅਸੀਂ ਇੱਥੇ ਮੇਨ ਮੋਟਿਵ ਸਾਡਾ ਹੈਗਾ ਕਿ ਤੁਹਾਨੂੰ ਦਵਾਈਆਂ ਦੇ ਨਾਲ ਪਹਿਲਾਂ ਠੀਕ ਕਰ ਦਿੱਤਾ ਜਾਵੇ, ਲੇਕਿਨ ਅਗਰ ਦਵਾਈ ਦੇ ਨਾਲ ਉਸ ਚੀਜ਼ ਦਾ ਹੱਲ ਨਹੀਂ ਹੈ ਤਾਂ ਹੀ ਉਹਨੂੰ ਇੱਕ ਸਰਜਰੀ ਮੇਨ ਟੂ ਐਂਡ ਬਣਾਇਆ ਜਾਵੇ। ਸਾਡਾ ਕਦੇ ਵੀ ਮੋਟਿਵ ਸਰਜਰੀ ਵੱਲ ਨਹੀਂ ਹੁੰਦਾ। ਸਭ ਤੋਂ ਪਹਿਲਾਂ ਅਸੀਂ ਪੇਸ਼ੈਂਟ ਟੂ ਪੇਸ਼ੈਂਟ ਉਹਨੂੰ ਪ੍ਰੋਪਰਲੀ ਮੈਨੇਜ ਕਰਕੇ ਉਹਨੂੰ ਦਵਾਈ ਦੇ ਨਾਲ ਹੀ ਸਹੀ ਕਰਨ ਦੀ ਕੋਸ਼ਿਸ਼ ਪ੍ਰੋਪਰ ਕਰਦੇ ਹਾਂ। ਸਾਡੇ ਇੱਥੇ ਜਿਹੜੀ ਗੋਡੇ ਬਦਲਣ ਦੀ ਟੈਕਨੀਕ ਹੈ ਉਹ ਅਸੀਂ ਜ਼ੀਰੋ ਐਰਰ ਸੂਚਰਲੈਸ ਟੈਕਨੀਕਸ ਨਾਲ ਕਰਦੇ ਹਾਂ। ਇੱਥੇ ਜ਼ੀਰੋ ਐਰਰ ਟੈਕਨੀਕ ਦੇ ਨਾਲ ਬਿਲਕੁਲ ਵੀ ਕੋਈ ਵੀ ਐਰਰ ਨਹੀਂ ਰਹਿੰਦਾ। ਪ੍ਰੋਪਰ ਮਸ਼ੀਨ ਰਾਹੀਂ ਦੇਖ ਕੇ ਗੋਡੇ ਨੂੰ ਪ੍ਰੋਪਰ ਐਨਲਾਈਜ਼ ਕਰਕੇ ਫਿਰ ਇੱਥੇ ਸਰਜਰੀ ਕੀਤੀ ਜਾਂਦੀ ਹੈ, ਜਿਹਦੇ ਨਾਲ ਪੇਸ਼ੈਂਟ ਨੂੰ ਪੋਸਟ ਆਪ ਕੋਈ ਵੀ ਕੰਪਲੀਕੇਸ਼ਨਸ ਦੇ ਰੇਟ ਬਹੁਤ ਘੱਟ ਜਾਂਦੇ ਨੇ। ਸੋ ਕਾਈਂਡਲੀ ਵਿਜ਼ਿਟ ਦ ਪ੍ਰੋਲਾਈਫ ਹਸਪੀਟਲਸ so that we can serve you better. Thank you.